ਜਿਹੜਾ ਮਿੱਤਰ ਰਤਨ ਜੀ ਦਾ ਕੱਲ੍ਹ ਇੰਸੀਡੈਂਟ ਹੋਇਆ ਬਠਿੰਡਾ ਦੇ ਵਿੱਚ, ਅਤੇ ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ? ਆਮ ਆਦਮੀ ਸਰਕਾਰ ਜਿਹੜੀ ਪੰਜਾਬ 'ਚ ਆਈ ਹੈ, ਉਹਨਾਂ ਨੇ ਕੀ ਕਿਹਾ ਸੀ ਸਰਕਾਰ ਬਣਨ ਤੋਂ ਪਹਿਲੇ ਕਿ ਸਾਡੀ ਇੱਕ ਇਮਾਨਦਾਰ ਪਾਰਟੀ ਹੈ, ਇਮਾਨਦਾਰ ਸਾਡੇ MLA ਹੈ, ਅਤੇ ਹੋ ਕੀ ਰਿਹਾ? ਲਗਾਤਾਰ ਹਰ ਮਹੀਨੇ ਕੋਈ ਨਾ ਕੋਈ ਇਹਨਾਂ ਦਾ ਮੰਤਰੀ, ਕੋਈ ਨਾ ਕੋਈ ਉਹਨਾਂ ਦਾ MLA ਫੜਿਆ ਜਾ ਰਿਹਾ, ਅਤੇ ਨਾਲੇ ਫਿਰ ਉਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਕਰਦੇ ਆ। ਅੰਮ੍ਰਿਤ ਰਤਨ ਜਿਹੜਾ ਰੰਗੇ ਹੱਥ ਫੜਿਆ ਗਿਆ ਕੱਲ੍ਹ, ਜਿਹੜੇ ਸਰਪੰਚ ਉਸ ਪਿੰਡ ਦਾ, ਉਹਦੇ ਪਿੰਡ ਦੇ ਸਰਪੰਚ ਨੇ ਆਪ ਕਿਹਾ ਕਿ 25 ਲੱਖ ਦੀ ਗ੍ਰਾਂਟ ਵਿੱਚੋਂ 5 ਲੱਖ ਉਹਨੇ ਮੰਗਿਆ, ਉਹਨੇ ਸਾਰੀ ਰਿਕਾਰਡਿੰਗ ਕੀਤੀ, ਅਤੇ ਉਹਨੇ ਆਪਣੀ ਦਰਖਾਸਤ ਵਿੱਚ ਵੀ ਕਿਹਾ, ਅਤੇ ਜਦੋਂ ਰੇਡ ਪਈ ਵਿਜੀਲੈਂਸ ਦੀ, ਅੰਮ੍ਰਿਤ ਰਤਨ ਵੀ ਉੱਥੇ ਸੀ, ਅਤੇ ਹੁਣ ਉਹਨੂੰ ਬਚਾਉਣ ਦੀ ਕੋਸ਼ਿਸ਼ ਕਰ ਰਿਹਾ ਹੈ। ਆਹ ਅੰਮ੍ਰਿਤ ਰਤਨ ਉਹ ਹੈ ਜਿਹਨੂੰ ਸ਼੍ਰੋਮਣੀ ਅਕਾਲੀ ਦਲ ਨੇ ਪਾਰਟੀ 'ਚੋਂ ਕੱਢਿਆ ਸੀ, ਕਿਉਂਕਿ ਉਹਨੇ ਠੱਗੀਆਂ ਮਾਰੀਆਂ ਸੀ। ਅਸੀਂ ਆਪਣੀ ਪਾਰਟੀ ਦੀ ਇੱਕ ਹਾਈ ਪਾਰਟ ਕਮੇਟੀ ਮਲੂਕਾ ਸਾਹਿਬ ਦੀ ਅਗਵਾਈ ਥੱਲੇ ਬਣਾਈ ਸੀ ਕਿ ਦੇਖੋ, ਕਿਉਂਕਿ ਕਈ ਲੋਕਾਂ ਨੂੰ ਇਹਨੇ ਠੱਗੀ ਮਾਰੀ ਸੀ, ਅਤੇ ਉਹ ਜਦੋਂ ਰਿਪੋਰਟ ਆਈ ਤਾਂ ਲੋਕ ਆਏ ਕਿ ਅਸੀਂ ਕਿਸੇ ਤੋਂ 5 ਲੱਖ, ਕਿਸੇ ਤੋਂ 10 ਲੱਖ, ਕਿਸੇ ਤੋਂ 2 ਲੱਖ ਮਾਰਿਆ ਸੀ, ਠੱਗੀ ਮਾਰੀ, ਅਤੇ ਅਸੀਂ ਉਹਨੂੰ ਪਾਰਟੀ ਤੋਂ ਐਕਸਪੈਲ ਕਰ ਦਿੱਤਾ। ਉਸ ਐਕਸਪੈਲਡ ਪਾਰਟੀ ਅਸੀਂ ਕੀਤਾ, ਅਤੇ ਕਰਪਟ ਬੰਦੇ ਨੂੰ ਆਮ ਆਦਮੀ ਪਾਰਟੀ ਨੇ ਫਿਰ ਤੋਂ ਟਿਕਟ ਦੇ ਦਿੱਤੀ, ਅਤੇ ਨਤੀਜਾ ਉਹੀ ਹੈ। ਇਹਨੂੰ ਤਾਂ ਕਰਪਸ਼ਨ ਦੀ ਬਿਮਾਰੀ ਹੈ, ਇਹ ਤੋਂ ਜ਼ਿਆਦਾ ਮਾੜਾ ਬੰਦਾ, ਕਰਪਟ ਬੰਦਾ ਕੋਈ ਹੋ ਨਹੀਂ ਸਕਦਾ। ਮੈਂ ਕਹਿੰਦਾ ਭਗਵੰਤ ਮਾਨ ਨੂੰ ਬਚਾਉਣ ਦੀ ਬਜਾਏ ਨੂੰ ਇਹਨੂੰ ਇਮੀਡੀਏਟਲੀ ਅੰਦਰ ਕਰਨਾ ਚਾਹੀਦਾ। ਇਹ ਤੋਂ ਵੱਧ ਸਬੂਤ ਦੀ ਕੀ ਲੋੜ ਹੈ? ਸਰਪੰਚ ਦੀ ਅਤੇ ਉਸ MLA ਦੀ ਰਿਕਾਰਡਿੰਗ ਹੈ, ਦਰਖਾਸਤ ਹੈ। ਹੁਣ ਰਾਤ ਨੂੰ ਕੱਲ੍ਹ ਪਿਛਲੇ ਦਰਵਾਜ਼ੇ ਤੋਂ ਕੱਢਿਆ ਪੁਲਿਸ ਨੇ, ਮਾਨ ਸਾਹਿਬ, ਕੇਜਰੀਵਾਲ ਸਾਹਿਬ, ਕਿਉਂ ਬਚਾ ਰਹੇ ਹੋ? ਕਿਉਂਕਿ ਸਾਰਾ ਪੈਸਾ ਤੁਹਾਡੇ ਕੋਲ ਜਾ ਰਿਹਾ। ਇਸ ਲਈ ਅਮਿਤ ਰਤਨ ਜੀ ਨੇ ਇਸ ਵੀਡੀਓ ਦੇ ਜ਼ਰੀਏ ਆਪਦਾ ਪੱਖ ਰੱਖਿਆ, ਅਤੇ ਦੇਖੋ ਕੀ ਕਹਿ ਰਹੇ ਹੈ MLA। ਮੈਂ ਇੰਜੀਨੀਅਰ ਅਮਿਤ ਰਤਨ, MLA ਬਠਿੰਡਾ ਦਿਹਾਤੀ, ਇਹ ਸਪਸ਼ਟ ਕਰਨਾ ਚਾਹੁੰਦਾ ਕਿ ਜਿਹਦਾ ਨਾਮ ਇਹ ਮੀਡੀਆ ਦੇ ਵਿੱਚ ਆ ਰਿਹਾ, ਸੋਸ਼ਲ ਮੀਡੀਆ 'ਚ ਆ ਰਿਹਾ, ਰਸ਼ਮ ਗਰਗ, ਇਹ ਮੇਰੇ PA ਨਹੀਂ ਨੇ। ਮੇਰਾ PA ਰਣਵੀਰ ਸਿੰਘ ਹੈ। ਇਹ ਸਿਆਸੀ ਪਾਰਟੀਆਂ ਤੇ ਦੀ ਕੋਸ਼ਿਸ਼ ਹੈ ਬਦਨਾਮ ਕਰਨ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ। ਮੇਰਾ ਇਹਨਾਂ ਨਾਲ ਕੋਈ ਲੈਣ ਦੇਣ ਨਹੀਂ, ਔਰ ਨਿਰਪੱਖ ਜਾਂਚ ਹੋਣੀ ਚਾਹੀਦੀ ਹੈ ਪੁਲਿਸ ਪ੍ਰਸ਼ਾਸਨ ਵੱਲੋਂ ਇਸ ਮਾਮਲੇ 'ਤੇ। ਔਰ ਜਿਹੜੀ ਆਮ ਆਦਮੀ ਪਾਰਟੀ ਨੇ, ਸਾਡੇ CM ਸਾਹਿਬ ਭਗਵੰਤ ਮਾਨ ਜੀ ਨੇ ਜ਼ੀਰੋ ਟੋਲਰੈਂਸ ਫੋਰ ਕਰਪਸ਼ਨ ਦੀ ਪੋਲਿਸੀ ਬਣਾਈ ਹੈ, ਅਸੀਂ ਉਸ 'ਤੇ ਪਹਿਰਾ ਦਿੰਦੇ ਹਾਂ ਔਰ ਨਾਲ ਖੜ੍ਹੇ ਹਾਂ। ਔਰ ਇਹ ਸਿਆਸੀ ਪਾਰਟੀਆਂ ਬਦਨਾਮ ਕਰਨ ਦੀ ਕੋਸ਼ਿਸ਼ ਕਰ ਰਹੀਆਂ ਨੇ, ਔਰ ਇਹੀ ਕਹਿੰਦਾ ਹੋਇਆ। ਬਹੁਤ ਬਹੁਤ ਧੰਨਵਾਦ।